ਸ਼ਿਵ ਜੀ ਦੀ ਮੂਰਤੀ ਕਾਹਦੇ ਤੋੜੀ ਆ? ਸ਼ਿਵ ਜੀ ਦੀ ਮੂਰਤੀ ਕਾਹਦੇ ਤੋੜੀ? ਸ਼ਿਵ ਜੀ ਦੀ ਮੂਰਤੀ ਤੋੜੀ ਆ? ਮਾਰ ਕੇ ਦਿਖਾ ਹੈਗਾ ਦਮ? ਸਾਡੀ ਮੂਰਤੀ ਕਮਣਾ ਲੱਗਿਆ ਮੇਰਾ ਇੱਕ ਵੱਜਣਾ ਕਿਆ ਗੰਦ ਪਾਇਆ ਫਾਲਤੂ ਚ? ਹੈ ਦਾਰੂ ਪੀ ਕੇ ਕਿਆ ਗੰਦ ਪਾਇਆ ਹੋਇਆ ਦੱਸੋ? ਹੈ ਨਹੀਂ, ਸ਼ਿਵ ਜੀ ਦੀ ਮੂਰਤੀ ਭੰਤੀ, ਸ਼ਿਵ ਜੀ ਦੀ ਮੂਰਤੀ ਭੰਤੀ, ਆਹ ਗੱਲ ਗਲਤ ਆ। ਆ ਪਿੱਛੇ ਤੁਸੀਂ ਕਰੀ ਕਰੀ ਉਹ ਤੇਰੀ ਪਾਈ ਨਿੱਪਲ ਹੁਣ ਦੱਸੋ। ਬਸ ਬਸ ਹੋ ਗਿਆ ਹੁਣ, ਚੱਲ ਆਪਣੀ ਰੇੜੀ ਆਪ ਪਲਟਣੀ ਆ, ਪਲਟ ਦੇ ਬੋਲੋ। ਸ਼ਿਵ ਜੀ ਦੀ ਮੂਰਤੀ ਨੀ ਭੰਨਣੀ ਚਾਹੀਦੀ ਸੀ ਵੈਸੇ, ਠੀਕ ਆ? ਇਹ ਬੇਕਦਰੀ ਆ ਹਿੰਦੂ ਧਰਮ ਦੇ, ਅਸੀਂ ਵੀ ਰਖਵਾਲੇ ਤੁਸੀਂ ਵੀ ਹੈਗੇ ਆ। ਇੱਥੇ ਪਿੱਛੇ ਕ੍ਰਿਸ਼ਨ ਜੀ ਦੀ ਫੋਟੋ ਲਾਈ ਆ, ਹੈ ਜਦ ਤਾਂ ਤੁਸੀਂ ਇਹਨਾਂ ਨੂੰ ਆਰਤੀ ਕਰਦੇ ਆ, ਹੁਣ ਸ਼ਿਵ ਜੀ ਦੀ ਮੂਰਤੀ ਭੰਨਤੀ, ਕਿਆ ਗੱਲ ਹੈ? ਹੈ ਕਿਵੇਂ ਕਿੱਥੇ ਆ ਮੂਰਤੀ? ਇੱਕ ਸ਼ਖਸ ਦੇ ਵੱਲੋਂ ਭਗਵਾਨ ਸ਼ਿਵ ਦੀ ਮੂਰਤੀ ਦੀ ਬੇਅਦਬੀ ਕੀਤੀ ਗਈ ਹੈ। ਦੱਸ ਦਈਏ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇਹ ਵਿਅਕਤੀ ਦੱਸਿਆ ਜਾ ਰਿਹਾ ਹੈ, ਜਿਸਨੇ ਕਿ ਆਪਣੇ ਹੱਥਾਂ ਦੇ ਵਿੱਚ ਲੈ ਕੇ ਭਗਵਾਨ ਸ਼ਿਵ ਦੀ ਮੂਰਤੀ ਦੀ ਬੇਅਦਬੀ ਕੀਤੀ ਹੈ ਅਤੇ ਉਸਨੂੰ ਖੰਡਿਤ ਕਰ ਦਿੱਤਾ ਹੈ। ਹਾਲਾਂਕਿ ਇਸ ਘਟਨਾ ਦੀ ਇੱਕ ਕੋਲ ਹੀ ਖੜ੍ਹੇ ਸ਼ਖਸ ਦੇ ਵੱਲੋਂ ਵੀਡੀਓ ਵੀ ਬਣਾਈ ਗਈ ਅਤੇ ਜਦੋਂ ਇਸ ਨੂੰ ਇਸ ਕੰਮ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਸ਼ਖਸ ਨੇ ਉਸ ਸ਼ਖਸ ਦੇ ਨਾਲ ਵੀ ਗਾਲੀ ਗਲੋਚ ਕੀਤਾ ਹੈ। ਤਾਂ ਦੱਸ ਦਈਏ ਕਿ ਇੱਕ ਬੇਹੱਦ ਹੀ ਮੰਦਭਾਗੀ ਖਬਰ ਹੈ, ਕਿਉਂਕਿ ਸ਼ਿਵਰਾਤਰੀ ਦਾ ਤਿਉਹਾਰ ਆਉਣ ਵਾਲਾ ਹੈ ਤਾਂ ਅਜਿਹੇ ਦੇ ਵਿੱਚ ਭਗਵਾਨ ਸ਼ਿਵ ਦੀ ਮੂਰਤੀ ਦੀ ਬੇਅਦਬੀ ਕਰਨਾ ਕਿਤੇ ਨਾ ਕਿਤੇ ਵੱਡੇ ਸਵਾਲ ਜੋ ਹੈ ਉਹ ਜ਼ਰੂਰ ਖੜ੍ਹੇ ਕਰਦਾ ਹੈ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਧੁੱਤ ਵਿਅਕਤੀ ਦੱਸਿਆ ਜਾ ਰਿਹਾ, ਹਾਲਾਂਕਿ ਬਾਜ਼ਾਰ ਦੇ ਵਿੱਚ ਇਹ ਕਾਫੀ ਲੰਬੇ ਸਮੇਂ ਤੋਂ ਕਿਹਾ ਜਾ ਰਿਹਾ ਕਿ ਫਰੂਟ ਦੀ ਰੇੜੀ ਵੀ ਲਗਾ ਰਿਹਾ, ਪਰ ਇਸ ਦੇ ਅਚਾਨਕ ਹੀ ਦਿਮਾਗ ਦੇ ਵਿੱਚ ਅਜਿਹਾ ਕੁਝ ਆਇਆ ਕਿ ਉਸਨੇ ਭਗਵਾਨ ਸ਼ਿਵ ਦੀ ਮੂਰਤੀ ਦੀ ਬੇਅਦਬੀ ਕਰ ਦਿੱਤੀ। ਫਿਲਹਾਲ ਇਸ ਘਟਨਾ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ਼ ਹੈ ਅਤੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਕੀਤੀ ਗਈ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਅਤੇ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਇਹ ਸ਼ਖਸ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਹਾਲਾਂਕਿ ਇਸਨੇ ਆਲੇ ਦੁਆਲੇ ਵੀ ਲੋਕਾਂ ਦੇ ਨਾਲ ਕਾਫੀ ਗਾਲੀ ਗਲੋਚ ਕੀਤਾ, ਪਰ ਕਿਹਾ ਜਾ ਰਿਹਾ ਕਿ ਇਸਨੇ ਭਗਵਾਨ ਸ਼ਿਵ ਦੀ ਮੂਰਤੀ ਨੂੰ ਵੀ ਖੰਡਿਤ ਕਰ ਦਿੱਤਾ, ਉਸਦੀ ਵੀ ਬੇਅਦਬੀ ਕੀਤੀ ਗਈ ਹੈ। ਮੈਨੂੰ ਪਤਾ ਲੱਗਿਆ ਸੀ ਵੀ ਸ਼ਾਮ ਨੂੰ ਇੱਕ ਕੋਈ ਫਰੂਟ ਦੀ ਰੇਹੜੀ ਲਾਉਂਦਾ ਜਿਹਨੇ ਜਿਹੜਾ ਦਾਰੂ ਪੀਤੀ ਵੀ ਸੀ, ਔਰ ਜਿਹੜੀ ਭੋਲੇਨਾਥ ਦੀ ਮੂਰਤੀ ਆ ਇੱਕ ਉੱਥੇ ਓਪਨ ਦੇ ਵਿੱਚ
ਦਰਖਤ ਆ, ਦਰਖਤ ਦੇ ਕੋਲ ਬਹੁਤ ਮੂਰਤੀਆਂ ਪਈਆਂ ਵੀ, ਉਹਦੇ 'ਚੋਂ ਨਾ ਭੋਲੇਨਾਥ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਿਤ ਕੀਤਾ ਹੈ, ਤੋੜਿਆ ਹੈ, ਔਰ ਬਹੁਤ ਹੀ ਜਿਹੜੀ ਨਿੰਦਣਯੋਗ ਇਹ ਗੱਲ ਆ। ਅਤੇ ਮੈਂ ਸਚਿਵ ਸਾਹਿਬ ਨੂੰ ਮਿਲਿਆ ਸੀ, ਜਿਹੜੀ ਕਾਰਵਾਈ ਉਹਦੇ ਉੱਪਰ 295A ਦੀ ਹੋ ਗਈ ਹੈ ਪਰਚਾ ਉਹਦੇ ਪਰ। ਜੀ ਹਾਲੇ ਕੱਲ੍ਹ ਤੁਸੀਂ ਪ੍ਰੋਟੈਸਟ ਕਰਿਆ, ਅੱਜ ਫਿਰ ਰੋਪੜ ਦੇ ਮਾਮਲਾ ਦੇਖਿਆ, ਤੁਹਾਨੂੰ ਕਿਆ ਲੱਗਦਾ ਕਿ ਇਲੈਕਸ਼ਨ ਦੇ ਦਿਨਾਂ 'ਚ ਇੱਦਾਂ ਸਭ ਕੁਛ ਕਿਉਂ ਹੁੰਦਾ? ਦੇਖੋ ਇਹ ਤਾਂ ਇੱਕ ਇਹਦੇ ਬਾਰੇ ਮੈਂ ਕੁਛ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਜਿਹੜੀ ਵੀ ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਦੇਖੋ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ ਵੀ ਜਿੰਨੇ ਵੀ ਓਪਨ ਦੇ ਵਿੱਚ ਮੰਦਰ ਆ, ਜਿੱਦਾਂ ਹੁਣ ਕਿਸੇ ਵੀ ਦਰਖਤ ਦੇ ਨੀਚੇ ਕੋਈ ਮੂਰਤੀ ਪਈ ਆ, ਕੁਛ ਵੀ ਪਿਆ ਹੈ, ਉਹਨਾਂ ਨੂੰ ਚੱਕ ਕੇ ਪ੍ਰਸ਼ਾਸਨ ਦੇ ਦੁਆਰਾ ਜਾਂ ਅਸੀਂ ਨਾਲ ਚੱਲੂੰਗੇ ਵੀ ਜਲ ਪ੍ਰਵਾਹ ਕਰ ਦੇਣਾ ਚਾਹੀਦਾ ਵੀ ਕੱਲ੍ਹ ਨੂੰ ਕੋਈ ਹੋਰ ਇਹੋ ਜਿਹੀ ਘਟਨਾ ਸਾਡੇ ਸ਼ਹਿਰ 'ਚ ਨਾ ਹੋਵੇ, ਸਾਡੇ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ। ਇੱਕ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਸੀ ਕਿ ਕਿਸੇ ਜੋ ਸ਼ਿਵ ਜੀ ਦੀ ਮੂਰਤੀ ਦਾ ਨਿਰਾਦਰ ਕੀਤਾ ਹੈ, ਇੱਕ ਰਾਜੂ ਨਾਮ ਦਾ ਹੈਗਾ, ਰਾਜਕੁਮਾਰ ਨਾਮ ਦਾ ਵਿਅਕਤੀ ਹੈ, ਇੱਥੇ ਅਲੀ ਮੁਹੱਲੇ ਦਾ ਰਹਿਣ ਵਾਲਾ, ਉਹਨੇ ਨਿਰਾਦਰ ਕਰਿਆ ਸ਼ਿਵ ਜੀ ਦੀ ਮੂਰਤੀ ਦਾ। ਅਤੇ ਉਹ 'ਤੇ ਅਸੀਂ ਕੰਪਲੇਂਟ ਮੰਗੀ, ਸਾਰੇ ਅਸੀਂ ਸਾਡੇ ਪ੍ਰਧਾਨ ਜੀ ਆਏ ਸੀ ਇੱਥੇ ਸਚਿਨ ਘਨੌਲੀ ਜੀ, ਉਹਨਾਂ ਦਾ ਅਸੀਂ ਬਿਆਨ ਲਿਖਦੇ ਕਿ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਤੀ ਹੈ ਜੀ, ਬੰਦੇ ਨੂੰ ਅਰੈਸਟ ਕਰ ਲਿਆ ਹੈ ਅਤੇ ਕੱਲ੍ਹ ਪੇਸ਼ ਕਰਦਾ ਹੈ। 7:30 ਮੈਨੂੰ ਇੱਕ ਫੋਨ ਆਉਂਦਾ ਹੈ, ਉਹਦੇ 'ਚ ਫੋਨ ਦੇ 'ਚ ਮੈਨੂੰ ਦੱਸਿਆ ਗਿਆ ਕਿ ਉੱਥੇ ਕਿਸੇ ਇੱਕ ਬੰਦੇ ਨੇ ਸ਼ਰਾਬ ਪੀਤੀ ਵੀ ਅਤੇ ਜੋ ਸ਼ਿਵ ਭੋਲੇ ਦੀ ਮੂਰਤੀ ਹੈਗੇ ਉਹ ਮੂਰਤੀਆਂ ਨੂੰ ਤੋੜਦਾ ਪਿਆ, ਅਤੇ ਉਸ ਸੰਬੰਧੀ ਅਸੀਂ ਅੱਜ ਥਾਣੇ 'ਚ ਆਏ ਸੀਗੇ ਅਤੇ ਥਾਣੇ 'ਚ ਕੰਪਲੇਂਟ ਦਿੱਤੀ ਹੈ ਅਤੇ ਉਹਦੇ 'ਚ 297 ਦਾ ਪਰਚਾ ਦਰਜ ਕਰਨ ਦੀ ਅਸੀਂ ਮੰਗ ਕੀਤੀ ਹੈ।